ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ ਕਿਸਾਨ ਦੋਸਤੋ, ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਕਿ ਕਣਕ ਪੀਲੀ ਕਿਉਂ ਪੈਂਦੀ ਹੈ। ਜੋ ਵੀਡੀਓ ਨੂੰ ਪੂਰੀ ਨਹੀਂ ਦੇਖਣਾ ਚਾਹੁੰਦੇ ਇਹ ਉਹਨਾਂ ਨੂੰ ਮੈਂ ਦੱਸ ਦੇਵਾਂ ਕਿ ਜੇ ਕਿਸੇ ਦੀ ਕਣਕ ਪੀਲੀ ਪੈ ਗਈ ਹੈ ਤਾਂ ਉਸ ਦੇ ਉੱਪਰ 1 ਕਿਲੋਗ੍ਰਾਮ ਮੈਗਨੀ ਸਲਫੇਟ ਅਤੇ ਨਾਲ ਕਿਲੋ 1.5 ਕਿਲੋ ਯੂਰੀਆ ਪਾ ਕੇ 5 ਟੰਕੀਆਂ ਪਾਣੀ ਦੀਆਂ ਲਾ ਦਿਓ, ਕਣਕ ਠੀਕ ਹੋ ਜਾਏਗੀ। ਅਤੇ ਜੋ ਦੋਸਤ ਵੀਡੀਓ ਨੂੰ ਪੂਰੀ ਦੇਖਣਾ ਚਾਹੁੰਦੇ ਹੈ ਉਹਨਾਂ ਦੇ ਲਈ ਮੈਂ ਡਿਟੇਲ ਦੇ ਵਿੱਚ ਗੱਲ ਕਰਾਂਗਾ। ਡਿਟੇਲ ਦੇ ਵਿੱਚ ਇਹ ਕਣਕ ਪੀਲੀ ਪੈਂਦੀ ਕਿਉਂ ਹੈ, ਕਿਹੜੇ ਕਾਰਨ ਇਹਦੇ ਵਿੱਚ ਜ਼ਿੰਮੇਵਾਰ ਹੈਗੇ ਹੈ, ਇਸ ਨੂੰ ਪਰਮਾਨੈਂਟਲੀ ਹੱਲ ਕਿਸ ਤਰੀਕੇ ਨਾਲ ਕੀਤਾ ਜਾਵੇ, ਇਹ ਝਾੜ ਦੇ ਉੱਪਰ ਕਿੰਨਾ ਕੁ ਇਫੈਕਟ ਪਾਉਂਦੀ ਹੈ, ਅਤੇ ਇਹ ਸਾਰੀਆਂ ਗੱਲਾਂ ਜਿਹੜਾ ਹੈਗਾ ਇਸ ਵੀਡੀਓ ਦੇ ਵਿੱਚ ਮੈਂ ਕਰਾਂਗਾ। ਦੋਸਤੋ, ਸਭ ਤੋਂ ਪਹਿਲਾਂ ਸਾਨੂੰ ਜਿਸ ਤਰ੍ਹਾਂ ਕਿ ਮੇਰੀ ਇੱਕ ਵੀਡੀਓ ਪਿਛਲੇ ਸਾਲ ਵੀ ਮੈਂ ਇਸ 'ਤੇ ਅਪਲੋਡ ਕੀਤੀ ਸੀਗੀ, ਇਹ ਸਮਝਣਾ ਪਏਗਾ ਕਿ ਮਿੱਟੀ ਦੀ ਭੌਤਿਕ ਸੰਰਚਨਾ ਕੀ ਹੁੰਦੀ ਹੈ। ਦੋਸਤੋ, ਭੌਤਿਕ ਤੌਰ ਦੇ ਉੱਪਰ ਮਿੱਟੀ ਦੇ ਜਿਹੜੇ ਕਣ ਹੈਗੇ ਹੈ ਉਹ ਕਣਾਂ ਦੇ ਵਿੱਚ ਖਾਲੀ ਜਗ੍ਹਾ ਹੁੰਦੀ ਹੈ, ਅਤੇ 50% ਹਿੱਸੇ ਦੇ ਵਿੱਚ ਮਿੱਟੀ ਹੁੰਦੀ ਹੈ, 50% ਹਿੱਸਾ ਖਾਲੀ ਹੁੰਦਾ ਜਿਹਨੂੰ ਅਸੀਂ ਪੋਰ ਸਪੇਸ ਕਹਿੰਦੇ ਹਾਂ। ਅਤੇ ਇਹ ਜਿਹੜੀ ਪੋਰ ਸਪੇਸ ਹੈਗੀ ਹੈ ਇਹ ਅੱਧੇ ਹਿੱਸੇ ਵਿੱਚ ਹਵਾ ਭਰੀ ਹੁੰਦੀ ਹੈ ਅਤੇ ਅੱਧੇ ਹਿੱਸੇ ਦੇ ਵਿੱਚ ਪਾਣੀ ਭਰਿਆ ਹੁੰਦਾ ਹੈ। ਬੂਟਿਆਂ ਨੂੰ ਵੀ ਸਾਹ ਲੈਣ ਵਾਸਤੇ ਆਕਸੀਜਨ ਦੀ ਜ਼ਰੂਰਤ ਹੁੰਦੀ ਹੈ। ਉਹ ਵੱਖਰੀ ਗੱਲ ਹੈ ਕਿ ਜਦੋਂ ਊਰਜਾ ਬਣਾਉਂਦੇ ਆ ਉਸ ਸਮੇਂ ਇਹ ਕਾਰਬਨ ਡਾਈਆਕਸਾਈਡ ਖਾਂਦੇ ਅਤੇ ਆਕਸੀਜਨ ਛੱਡਦੇ ਆ, ਲੇਕਿਨ ਜਿਹੜੀ ਸਾਹ ਦੀ ਪ੍ਰਕਿਰਿਆ ਹੈਗੀ ਹੈ ਉਹਦੇ ਵਿੱਚ ਇਹਨੂੰ ਆਕਸੀਜਨ ਦੀ ਲੋੜ ਹੁੰਦੀ ਹੈ। ਜੜ੍ਹਾਂ ਨੂੰ ਵੀ ਸਾਹ ਲੈਣ ਲਈ ਆਕਸੀਜਨ ਦੀ ਲੋੜ ਹੁੰਦੀ ਹੈ, ਜਿਹੜੀ ਕਿ ਮਿੱਟੀ ਦੇ ਵਿੱਚ ਜੋ ਹਵਾ ਭਰੀ ਹੋਈ ਹੈ ਉਹਦੇ ਵਿੱਚ ਉਹ ਸਾਹ ਲੈ ਕੇ ਆਕਸੀਜਨ ਨਾਲ ਸਾਹ ਲੈਂਦੀਆਂ। ਹੁਣ ਇਸ ਤੋਂ ਇਹ ਚੀਜ਼ ਤੁਸੀਂ ਸਮਝ ਗਏ। ਇਸ ਤੋਂ ਅਗਲੀ ਗੱਲ ਹੈ ਕਿ ਜਦੋਂ ਸਾਡੀ ਸੋਇਲ ਕੰਪੈਕਟ ਹੋ ਜਾਂਦੀ ਹੈ ਜਾਂ ਜਦੋਂ ਮਿੱਟੀ ਦੇ ਵਿੱਚ ਤੁਸੀਂ ਪਾਣੀ ਭਰਦੇ ਹੋ, ਤੁਸੀਂ ਪਾਣੀ ਭਰ ਦਿੱਤਾ, ਪਾਣੀ ਭਰਨ ਤੋਂ ਬਾਅਦ ਦੇ ਵਿੱਚ ਸਾਰੀ ਹਵਾ ਜਿਹੜੀ ਹੈਗੀ ਹੈ ਉਹ ਬਾਹਰ ਨਿਕਲ ਜਾਂਦੀ ਹੈ ਅਤੇ ਖਾਲੀ ਜਗ੍ਹਾ 'ਤੇ ਪਾਣੀ ਭਰ ਜਾਂਦਾ ਹੈ। ਜੇ ਤਾਂ ਮਿੱਟੀ ਦੀ ਭੌਤਿਕ ਸੰਰਚਨਾ ਸਹੀ ਹੈ ਤਾਂ ਪਾਣੀ ਬਹੁਤ ਜਲਦੀ ਡਰੇਨ ਆਊਟ ਹੋ ਜੂਗਾ ਅਤੇ ਉਸ ਤੋਂ ਬਾਅਦ ਦੇ ਵਿੱਚ ਬੂਟਾ ਫਿਰ ਆਮ ਵਰਗਾ ਜਿਹੜਾ ਹੈਗਾ ਉਹਨੂੰ ਕੋਈ ਦਿੱਕਤ ਨਹੀਂ ਹੋਏਗੀ। ਪਰੰਤੂ ਜੇਕਰ ਪਾਣੀ ਜਲਦੀ ਉਹਦੇ ਵਿੱਚੋਂ ਨਹੀਂ ਜੀਰਦਾ ਤਾਂ ਫਿਰ ਕੀ ਹੁੰਦਾ ਕਿ ਜੜ੍ਹਾਂ ਨੂੰ ਆਕਸੀਜਨ ਦੀ ਘਾਟ ਆ ਜਾਂਦੀ ਹੈ। ਆਕਸੀਜਨ ਦੀ ਘਾਟ ਹੋਣ ਕਰਕੇ ਬੂਟਾ ਜ਼ਮੀਨ ਦੇ ਵਿੱਚ ਪਏ ਹੋਏ ਤੱਤਾਂ ਨੂੰ ਖਾ ਨਹੀਂ ਸਕਦਾ ਅਤੇ ਸਭ ਤੋਂ ਵੱਧ ਜ਼ਰੂਰਤ ਪੈਂਦੀ ਹੈ ਲਗਾਤਾਰ ਇਸ ਪੀਰੀਅਡ 'ਤੇ ਨਾਈਟ੍ਰੋਜਨ ਦੀ, ਮਤਲਬ ਕਿ ਜਿਹੜਾ ਕਿ ਯੂਰੀਆ ਤੋਂ ਮਿਲਦਾ ਹੈ। ਜਦੋਂ ਬੂਟੇ ਨੂੰ ਨਾਈਟ੍ਰੋਜਨ ਨਹੀਂ ਮਿਲਦੀ ਤਾਂ ਬੂਟਾ ਇੱਕਦਮ ਨਾਈਟ੍ਰੋਜਨ ਦੀ ਕਮੀ ਦੇ ਲੱਛਣ ਦਿਖਾਉਣੇ ਸ਼ੁਰੂ ਕਰ ਦਿੰਦਾ, ਜਿਹਦੇ ਵਿੱਚ ਨਵੇਂ ਪੱਤੇ ਹਰੇ ਹੁੰਦੇ ਆ ਪਰੰਤੂ ਪੁਰਾਣੇ ਪੱਤੇ ਪੀਲੇ ਪੈ ਜਾਂਦੇ ਆ। ਇਹ ਤਾਂ ਸੀ ਕਿ ਜੋ ਘਟਨਾਕ੍ਰਮ ਘਟਦਾ ਹੈ। ਹੁਣ ਕਈ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਲਾਉਣ ਤੋਂ ਪਹਿਲਾਂ ਹੀ ਕਣਕ ਪੀਲੀ ਪੈ ਚੁੱਕੀ ਹੈ। ਇੱਕ ਹੋਰ ਵੱਡਾ ਕਾਰਨ ਹੈ ਕਿ ਸੋਇਲ ਕੰਪੈਕਸ਼ਨ, ਕਈ ਖੇਤਾਂ ਦੇ ਵਿੱਚ ਲਗਾਤਾਰ ਕਿਸੇ ਖੇਤ 'ਚੋਂ ਮਿੱਟੀ ਚੱਕੀ ਹੁੰਦੀ ਹੈ ਤਾਂ ਉੱਥੋਂ ਦੀ ਟਰੈਕਟਰ ਟਰਾਲੀਆਂ ਲੰਘਦੀਆਂ ਜਾਂ ਜਿਹੜਾ ਹੈ ਕਿਸੇ ਤਰੀਕੇ ਨਾਲ ਦਾਬ ਆਈ ਹੁੰਦੀ ਹੈ। ਦਾਬ ਹੀ ਨਹੀਂ ਤਾਂ ਜਿਸ ਕਿਸਾਨ ਵੀਰ ਨੇ ਬਾਹਲੀ ਗਿੱਲ ਦੇ ਵਿੱਚ ਕਣਕ ਬੀਜਤੀ ਹੋਵੇ, ਗਿੱਲ ਦੇ ਵਿੱਚ ਕਣਕ ਬੀਜਣ ਤੋਂ ਬਾਅਦ ਦੇ ਵਿੱਚ ਉੱਪਰ ਜਦੋਂ ਸੁਹਾਗਾ ਮਾਰਿਆ ਉਸੀ ਉਹਨੇ ਕਣਕ ਬੀਜਣ ਤੋਂ ਪਹਿਲਾਂ, ਤਾਂ ਉਹਦੇ ਨਾਲ ਮਿੱਟੀ ਕੰਪੈਕਟ ਹੋ ਜਾਂਦੀ ਹੈ ਅਤੇ ਜਿਹੜੀ ਪੋਰ ਸਪੇਸ ਹੁੰਦੀ, ਜਿਹੜੀ ਖਾਲੀ ਜਗ੍ਹਾ ਹੁੰਦੀ ਹੈ ਉਹਦੇ 'ਚ ਪ੍ਰੋਪਰ ਹਵਾ ਨਹੀਂ ਭਰਦੀ, ਜਿਹਦੇ ਕਰਕੇ ਉਹ ਕਣਕ ਜਿਹੜੀ ਹੈਗੀ ਹੈ ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ ਵੀ ਪੀਲੀ ਪੈਣੀ ਸ਼ੁਰੂ ਹੋ ਜਾਂਦੀ ਹੈ। ਇੱਕ ਵੱਡਾ ਕਾਰਨ ਇਹ ਹੈਗਾ ਕਿ ਸਾਡੇ ਖੇਤਾਂ ਦੇ ਵਿੱਚ ਕਈ ਸਾਲਾਂ ਤੋਂ ਕਣਕ ਝੋਨਾ ਦਾ ਜਿਹੜਾ ਹੈਗਾ ਪੈਟਰਨ ਚੱਲਦਾ ਪਿਆ ਹੈ, ਜਿਹਦੇ ਕਰਕੇ ਅਸੀਂ ਜਿਹੜਾ ਕੱਦੂ ਮਾਰਦੇ ਹਾਂ, ਕੱਦੂ ਕੀ ਹੈ, ਡਿਸਟਰਕਸ਼ਨ ਆਫ ਸੋਇਲ ਸਟਰਕਚਰ, ਸੋਇਲ ਦੀ ਸਟਰਕਚਰ ਨੂੰ, ਸੋਇਲ ਦੀ ਸੰਰਚਨਾ ਨੂੰ ਤੋੜਨਾ। ਤਾਂ ਉਹਦੇ ਕਰਕੇ ਜਦੋਂ ਮਿੱਟੀ ਦੀ ਸੰਰਚਨਾ ਹਰ ਸਾਲ ਤੋੜਦੇ ਹਾਂ ਤਾਂ ਹੇਠਲੇ ਪਾਸੇ ਇੱਕ ਪੱਥਰ ਵਰਗੀ ਤਹਿ ਬਣ ਜਾਂਦੀ ਹੈ, ਉਹ ਪੱਥਰ ਵਰਗੀ ਤਹਿ ਜਿਹੜਾ ਫਾਲਤੂ ਦਾ ਪਾਣੀ ਹੈ ਉਹਨੂੰ ਥੱਲੇ ਜਾਣ ਨਹੀਂ ਦਿੰਦੀ, ਜਿਹਦੇ ਕਰਕੇ ਪੋਰ ਸਪੇਸ ਦੇ ਵਿੱਚ ਪਾਣੀ ਕਾਫੀ ਦੇਰ ਤੱਕ ਪਿਆ ਰਹਿੰਦਾ ਅਤੇ ਉਹਦੇ ਕਰਕੇ ਕਣਕ ਦਾ ਜਿਹੜਾ ਹੈਗਾ ਪੀਲਾਪਣ ਸ਼ੋ ਕਰਦੀ ਹੈ। ਤੀਸਰਾ ਕਾਰਨ ਹੈਗਾ ਕਿ ਸਾਡੀ ਮਿੱਟੀ ਦੇ ਵਿੱਚ ਜੈਵਿਕ ਮਾਦੇ ਦੀ ਘਾਟ ਹੋਣਾ। ਜੈਵਿਕ ਮਾਦਾ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਕਿ ਸਾਡੀ ਮਿੱਟੀ ਦੀ ਸੰਰਚਨਾ ਨੂੰ ਦਾਣੇ ਦਾ ਸੰਰਚਨਾ ਦੇ ਵਿੱਚ ਤਬਦੀਲ ਕਰਦਾ, ਜਿਹਨੂੰ ਅਸੀਂ ਗ੍ਰੈਨਿਊਲ ਸਟਰਕਚਰ ਕਹਿੰਦੇ ਹਾਂ।
ਅਤੇ ਦਾਣੇਦਾਰ ਸੰਰਚਨਾ ਦੀ ਖਾਸੀਅਤ ਇਹ ਹੁੰਦੀ ਹੈ ਕਿ ਉਹਦੇ ਵਿੱਚ ਨਾ ਤਾਂ ਉਹ ਸੋਇਲ ਕੰਪੈਕਸ਼ਨ ਹੋਣ ਦਿੰਦੀ ਹੈ ਅਤੇ ਨਾ ਹੀ ਉਹ ਜਿਹੜਾ ਹੈਗਾ ਹਾਰਡ ਪੈਨ ਜਿਹਨੂੰ ਅਸੀਂ ਥੱਲੇ ਪੱਥਰ ਵਰਗੀ ਤਹਿ ਕਹਿੰਦੇ ਹਾਂ ਉਹ ਬਣ ਦਿੰਦੀ ਹੈ। ਅਤੇ ਜੇ ਜੈਵਿਕ ਮਾਦਾ ਹੋਏਗਾ ਤਾਂ ਜ਼ਮੀਨ ਜਿਹੜੀ ਹੈਗੀ ਥੱਲੇ ਤੱਕ ਪੋਲੀ ਰਹੇਗੀ ਅਤੇ ਫਾਲਤੂ ਦਾ ਪਾਣੀ ਉਹ ਨੀਚੇ ਅਤੇ ਗਹਿਰਾਈਆਂ ਦੇ ਵਿੱਚ ਚਲਾ ਜਾਏਗਾ ਅਤੇ ਮਿੱਟੀ ਦੇ ਉੱਪਰਲੇ ਜਗ੍ਹਾ ਖਾਲੀ ਹੋ ਜਾਏਗੀ, ਉੱਥੇ ਫਿਰ ਦੁਬਾਰਾ ਹਵਾ ਭਰ ਜਾਏਗੀ ਅਤੇ ਬੂਟਾ ਥੋੜ੍ਹਾ ਸਹੀ ਰਹੇਗਾ। ਇਸ ਤਰੀਕੇ ਦੇ ਨਾਲ ਕਈ ਏਰੀਏ ਇਹੋ ਜਿਹੇ ਹੈ ਜਿੱਥੇ ਕਿ ਸ਼ੋਰਾ ਹੈ, ਜਿਹੜਾ ਸੋਡੀਅਮ ਵਾਲਾ ਸ਼ੋਰਾ ਖਾਸ ਤੌਰ 'ਤੇ ਉਹ ਮਿੱਟੀ ਦੀ ਸੰਰਚਨਾ ਨੂੰ ਜਿਹੜਾ ਹੈਗਾ ਪਲੇਟੀ ਸੰਰਚਨਾ ਦੇ ਵਿੱਚ ਬਦਲ ਦਿੰਦਾ ਹੈ ਅਤੇ ਤਹਿਆਂ ਬਣ ਜਾਂਦੀਆਂ ਹੈ ਅਤੇ ਉਸ ਦੇ ਕਰਕੇ ਪਾਣੀ ਥੱਲੇ ਨਹੀਂ ਜੀਰ ਪਾਉਂਦਾ, ਜਿਹਦੇ ਕਰਕੇ ਕਿ ਕਣਕ ਜਿਹੜੀ ਹੈਗੀ ਹੈ ਪੀਲੀ ਪੈਂਦੀ ਹੈ। ਬਾਕੀ ਕਿਸੇ ਵੀ ਤਰੀਕੇ ਦੇ ਨਾਲ ਜ਼ਮੀਨ ਦੇ ਉੱਪਰ ਜ਼ਿਆਦਾ ਪ੍ਰੈਸ਼ਰ ਪੈਂਦਾ ਹੈਗਾ, ਜ਼ਮੀਨ ਦੱਬੀ ਜਾਂਦੀ ਅਤੇ ਉਸ ਟਾਈਮ 'ਤੇ ਜਿਹੜਾ ਹੈਗਾ ਮਿੱਟੀ ਖਰਾਬ ਹੁੰਦੀ ਹੈ। ਸਭ ਤੋਂ ਵੱਡਾ ਕਾਰਨ ਇਹ ਹੁੰਦਾ ਜਦੋਂ ਤੁਸੀਂ ਗਿੱਲੀ ਮਿੱਟੀ ਨੂੰ ਵਾਹੁੰਦੇ ਹੋ, ਗਿੱਲੇ ਖੇਤ ਨੂੰ ਵਾਹੁੰਦੇ ਹੋ, ਤੁਹਾਡੀ ਸੋਇਲ ਸੰਰਚਨਾ ਦਾ ਬੇੜਾ ਗਰਕ ਕਰ ਦਿੰਦਾ ਹੈ ਅਤੇ ਉਹਦੇ ਨਾਲ ਤੁਹਾਨੂੰ ਨੁਕਸਾਨ ਹੁੰਦਾ। ਹੁਣ ਸਭ ਤੋਂ ਪਹਿਲਾਂ ਤਾਂ ਮੈਂ ਇਹਦਾ ਤੁਹਾਨੂੰ ਜਿਵੇਂ ਕਿ ਸ਼ੁਰੂ 'ਚ ਹੱਲ ਦੱਸਿਆ, ਹੱਲ ਇਹਦਾ ਉਹੀ ਹੈ ਅਤੇ ਬਾਕੀ ਤਰੀਕੇ ਆਪਾਂ ਸੋਚ ਦੇਖਦੇ ਹਾਂ ਕਿ ਇਹਨੂੰ ਕਿਵੇਂ ਠੀਕ ਕੀਤਾ ਜਾਵੇ ਕਿ ਜਿਹੜੀ ਅੱਗੇ ਤੋਂ ਇਹ ਦਿੱਕਤ ਨਾ ਆਵੇ। ਸਭ ਤੋਂ ਪਹਿਲੀ ਗੱਲ ਮੈਂ ਕੀਤੀ ਸੀਗੀ ਕਿ ਜਦੋਂ ਖੇਤ ਨੂੰ ਗਿੱਲੀ ਵੱਤ ਤੁਸੀਂ ਬੀਜਦੇ ਹੋ ਤਾਂ ਕੋਸ਼ਿਸ਼ ਇਹ ਕਰੋ ਕਿ ਖੇਤ ਜਿਹੜਾ ਹੈਗਾ ਪੂਰਾ ਫੁੱਲ ਵੱਤਰ ਹੋਵੇ। ਫੁੱਲ ਵੱਤਰ ਖੇਤ ਦੇ ਵਿੱਚ ਜਦੋਂ ਤੁਸੀਂ ਸੁਹਾਗਾ ਮਾਰੋਗੇ ਤਾਂ ਉਸ ਟਾਈਮ 'ਤੇ ਜਿਹੜਾ ਹੈਗਾ ਮਿੱਟੀ ਕੰਪੈਕਟ ਨਹੀਂ ਹੁੰਦੀ ਅਤੇ ਉਹਨੂੰ ਠੀਕ ਕੀਤਾ ਜਾ ਸਕਦਾ ਹੈ। ਦੂਸਰੀ ਗੱਲ ਆਉਂਦੀ ਹੈ ਸੋਇਲ ਕੰਪੈਕਸ਼ਨ ਦੀ ਕਿ ਜਿੱਥੇ ਕਿਤੇ ਤੁਸੀਂ ਤੁਹਾਡੇ ਕੁਝ ਖੇਤ ਇਹੋ ਜਿਹੇ ਹੁੰਦੇ ਕਿ ਪੱਠੇ ਵਾਲੇ ਨੂੰ ਮਿੱਟੀ ਪਟਾਈ ਹੈਗੀ ਹੈ ਜਾਂ ਕੋਈ ਟੋਆ ਸੀ ਟੋਏ ਨੂੰ ਤੁਸੀਂ ਭਰਿਆ ਹੈਗਾ ਜਾਂ ਤੁਹਾਡੇ ਕਿਸੇ ਖੇਤ ਦੀ ਲੀਹਾਂ ਬਣੀਆਂ ਸੀਆਂ ਅਤੇ ਉਹ ਲੀਹਾਂ ਜਿਹੜੀਆਂ ਹੈਗੀਆਂ ਲਗਾਤਾਰ ਉੱਥੋਂ ਪੀਲੀਆਂ ਪੈ ਰਹੀਆਂ ਤਾਂ ਉਸ ਨੂੰ ਜ਼ਮੀਨ ਨੂੰ ਥੱਲੇ ਤੱਕ ਵਾਹ ਕੇ ਤਾਂ ਉਸ ਨੂੰ ਪੋਲਾ ਕੀਤਾ ਜਾ ਸਕਦਾ, ਲੇਕਿਨ ਉਹ ਐਡਾ ਸੌਖਾ ਤਰੀਕਾ ਨਹੀਂ ਹੈਗਾ। ਉਸ ਜ਼ਮੀਨ ਨੂੰ ਠੀਕ ਹੋਣ 'ਤੇ ਕਈ ਸਾਲ ਲੱਗ ਜਾਣਗੇ। ਉਹਦੇ ਵਿੱਚ ਜੈਵਿਕ ਮਾਦਾ ਵਧਾਓ, ਲਗਾਤਾਰ ਸੁੱਕੀ ਮਿੱਟੀ ਨੂੰ ਜਿਹੜਾ ਹੈਗਾ ਵਾਹੋ, ਗਰਮੀ ਦੇ ਵਿੱਚ ਸੁੱਕੀ ਹਵਾਈ ਰੱਖੋ ਤਾਂ ਉਹ ਹੌਲੀ ਹੌਲੀ ਕਰਕੇ ਠੀਕ ਹੋ ਸਕਦੀ ਹੈ। ਇਸ ਤੋਂ ਅਗਲੀ ਗੱਲ ਆਉਂਦੀ ਹੈ ਹਾਰਡ ਪੈਨ ਦੀ, ਜਿਹੜੀ ਕਿ ਤਹਿ ਬਣੀ ਹੋਈ ਹੈ ਜ਼ਮੀਨ ਦੇ ਵਿੱਚ, ਸਖਤ ਤਹਿ ਬਣੀ ਹੋਈ ਹੈ, ਉਸ ਨੂੰ ਤੋੜਨ ਵਾਸਤੇ ਅਸੀਂ ਸਬ ਸੋਇਲਰ ਜਿਹੜਾ ਸੱਬਲ ਹਲ ਆਉਂਦਾ, ਕਣਕ ਦੀ ਬਿਜਾਈ ਤੋਂ ਪਹਿਲਾਂ ਖੇਤ ਦੇ ਵਿੱਚ ਇੱਕ ਇੱਕ ਕਰਮ ਦੀ ਵਿੱਥ 'ਤੇ ਸੱਬਲ ਹਲ ਅਸੀਂ ਚਲਾ ਕੇ ਤਾਂ ਉਹ ਹਾਰਡ ਪੈਨ ਨੂੰ ਤੋੜ ਸਕਦੇ ਹਾਂ ਤਾਂ ਜਿਹਦੇ ਨਾਲ ਕਿ ਪਾਣੀ ਜਲਦੀ ਡਰੇਨ ਆਊਟ ਹੋਏਗਾ ਅਤੇ ਕਣਕ ਜਿਹੜੀ ਹੈਗੀ ਤੁਹਾਡੀ ਪੀਲੀ ਨਹੀਂ ਪਏਗੀ। ਅਗਲਾ ਕਾਰਨ ਸੀਗਾ ਕਿ ਮਿੱਟੀ ਦੇ ਵਿੱਚ ਜੈਵਿਕ ਮਾਦਾ ਦੀ ਘਾਟ। ਜੈਵਿਕ ਮਾਦੇ ਦੀ ਘਾਟ ਨੂੰ ਅਸੀਂ ਬਾਜ਼ਾਰ ਦੇ ਵਿੱਚੋਂ ਕੋਈ ਚੀਜ਼ਾਂ ਲਿਆ ਕੇ ਪੂਰਾ ਨਹੀਂ ਕਰ ਸਕਦੇ। ਜੇ ਉਸ ਨੂੰ ਪੂਰਾ ਕਰਨਾ ਹੈ ਤਾਂ ਤੁਹਾਨੂੰ ਖੇਤ ਦੇ ਵਿੱਚ ਪਰਾਲੀ ਵਾਹੁਣੀ ਪਏਗੀ, ਕਣਕ ਦਾ ਨਾੜ ਜਿੰਨਾ ਵਾਹ ਸਕਦੇ ਹੋ ਵਾਹੋ, ਹਰੀ ਖਾਦ ਖੇਤ ਦੇ ਵਿੱਚ ਪਾਓ ਜਾਂ ਖੇਤ ਦੇ ਵਿੱਚ ਰੂੜੀ ਇਹ ਪਾਓ, ਜਿਹਦੇ ਨਾਲ ਤੁਹਾਡਾ ਹੌਲੀ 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 ਜਿਹੜਾ ਹੈਗਾ ਜੈਵਿਕ ਮਾਦਾ ਵਧਣਾ ਸ਼ੁਰੂ ਹੋਏਗਾ ਅਤੇ ਤੁਹਾਡੀ ਮਿੱਟੀ ਦੀ ਸੰਰਚਨਾ ਜਿਹੜੀ ਹੈਗੀ ਗ੍ਰੈਨੂਅਲ ਹੋ ਜਾਏਗੀ ਅਤੇ ਇਹ ਅੱਗੇ ਤੋਂ ਦਿੱਕਤਾਂ ਇਹ ਨਹੀਂ ਆਉਣਗੀਆਂ। ਮਿੱਟੀ ਦਾ ਖਾਰਾਪਣ ਜਿਹਦੇ ਕਰਕੇ ਜਿਹੜਾ ਹੈਗਾ ਮਿੱਟੀ ਦੇ ਵਿੱਚ ਕੰਪੈਕਸ਼ਨ ਆਉਂਦੀ ਹੈ, ਸੋਇਲ ਸਟਰਕਚਰ ਖਰਾਬ ਹੁੰਦੀ ਹੈ, ਤਾਂ ਉਸ ਨੂੰ ਠੀਕ ਕਰਨ ਵਾਸਤੇ ਸਾਨੂੰ ਮਿੱਟੀ ਨੂੰ ਟੈਸਟ ਕਰਾਉਣਾ ਚਾਹੀਦਾ ਹੈ। ਮਿੱਟੀ ਦੀ ਟੈਸਟਿੰਗ ਕਰਵਾ ਕੇ ਉਸ ਤੋਂ ਬਾਅਦ ਦੇ ਵਿੱਚ ਜਿਸ ਚੀਜ਼ ਦੀ ਦੇ ਕਰਕੇ ਸ਼ੋਰਾ ਹੈਗਾ ਉਹੋ ਜਿਹੜੀ ਹੈਗੀ ਸੋਇਲ ਨੂੰ ਰੀਕਲੇਮੇਸ਼ਨ ਕਰਨੀ ਚਾਹੀਦੀ ਹੈ। ਵਿੱਚ ਜਿਪਸਮ ਦੀ ਜ਼ਰੂਰਤ ਹੈ ਜਿਪਸਮ ਪਾਉਣੀ ਚਾਹੀਦੀ ਹੈ, ਜੇ ਸੁਪਰ ਦੀ ਜ਼ਰੂਰਤ ਹੈ ਸੁਪਰ ਪਾਉਣੀ ਚਾਹੀਦੀ ਹੈ, ਜੇਕਰ ਸਲਫਰ ਦੀ ਜ਼ਰੂਰਤ ਹੈ ਇਕੱਲੀ ਸਲਫਰ ਵੀ ਪਾਉਣੀ ਪਏਗੀ ਕਿਉਂਕਿ ਕਈ ਵਾਰੀ ਸ਼ੋਰਾ ਕੈਲਸ਼ੀਅਮ ਕਰਕੇ ਹੁੰਦਾ। ਜੇ ਕੈਲਸ਼ੀਅਮ ਕਰਕੇ ਸ਼ੋਰਾ ਹੈਗਾ ਫਿਰ ਤੁਸੀਂ ਸੁਪਰ ਜਾਂ ਜਿਪਸਮ ਨਹੀਂ ਵਰਤੋਂਗੇ, ਫਿਰ ਤੁਸੀਂ ਜਿਹੜਾ ਹੈਗਾ ਇਕੱਲੀ ਸਲਫਰ ਨੂੰ ਵਰਤੋਂਗੇ ਉੱਥੇ। ਤਾਂ ਇਸ ਤਰੀਕੇ ਨਾਲ ਤੁਸੀਂ ਜ਼ਮੀਨ ਦੀ ਜਿਹੜੀ ਹੈਗੀ ਭੌਤਿਕ ਸੰਰਚਨਾ ਨੂੰ ਠੀਕ ਕਰ ਸਕਦੇ ਹੋ ਜਿਹਦੇ ਕਰਕੇ ਅੱਗੇ ਤੋਂ ਇਹ ਪੀਲਾਪਣ ਨਹੀਂ ਆਉਂਦਾ। ਹੁਣ ਗੱਲ ਇਹ ਕਰਦੇ ਹਾਂ ਕਿ ਜਿਹੜੇ ਖੇਤਾਂ ਦੇ ਵਿੱਚ ਇਹ ਪੀਲਾਪਣ ਆ ਗਿਆ ਉੱਥੇ ਝਾੜ ਨੂੰ ਕਾਫੀ ਨੁਕਸਾਨ ਹੋ ਸਕਦਾ ਹੈ, ਕਿਉਂਕਿ ਇਹ ਟਾਈਮ ਸੀਗਾ ਟਿਲਰਿੰਗ ਦਾ, ਟਿਲਰਿੰਗ ਦੇ ਟਾਈਮ 'ਤੇ ਕਣਕ ਪੀਲੀ ਪੈ ਗਈ ਹੈ ਅਤੇ ਤੁਹਾਡਾ ਝਾੜ ਘਟੇਗਾ, ਝਾੜ ਕਾਫੀ ਹੱਦ ਤੱਕ ਘਟ ਸਕਦਾ ਹੈ। ਅਤੇ ਇਸ ਨੂੰ ਬਚਾਉਣ ਦੇ ਲਈ ਜੋ ਤਰੀਕੇ ਮੈਂ ਪਹਿਲਾਂ ਦੱਸਿਆ ਇਹ ਤਾਂ ਕਰਨੇ ਹੀ ਕਰਨੇ ਹੈ। ਬਾਕੀ ਜਦੋਂ ਖੇਤ ਪੀਲਾ ਪੈ ਗਿਆ, ਪੀਲੇ ਖੇਤ ਦੇ ਵਿੱਚ ਪਾਣੀ ਜਿਹੜਾ ਹੈਗਾ ਕੱਢਣ ਦਾ ਇੰਤਜ਼ਾਮ ਕਰੋ ਕਿ ਪਾਣੀ ਬਾਹਰ ਨਿਕਲ ਸਕੇ। ਜੇ ਪਾਣੀ ਬਾਹਰ ਨਹੀਂ ਨਿਕਲਦਾ, ਪਾਣੀ ਬਾਹਲਾ ਖੜ੍ਹਾ ਹੈ, ਖੇਤ 'ਚ ਦੂਜੀ ਵਾਰੀ ਭਰਿਆ ਗਿਆ ਜਾਂ ਬਾਰਿਸ਼ ਪੈ ਗਈ ਹੈ, ਤਾਂ ਖੇਤ ਦੇ ਵਿੱਚ
तुरंत सल्फर देने की कोशिश करो ता कि पानी जड़ा है थोड़ा जहा थले जीर जाए। उस दे नाल ही जड़ा नाइट्रोजन की घाट है, क्योंकि आई तो सीधी नाइट्रोजन की घाट ही है ना, तो नाइट्रोजन की घाट को दूर करने वास्ते 1 किलो तो 1.5 किलोग्राम नाइट्रोजन लैके मतलब कि यूरिया लैके उहदा पत्तियां दे उपर स्प्रे करो। 2-3 स्प्रे दो दो तो 3-3 दिन के वक्फे ते करोगे तो उहदी रिकवरी होनी शुरू हो जाएगी। इहदे नाल असीं 1 तो 2 स्प्रे मैगनीस के भी विच पा सकते हैं, मैगनीस सल्फेट 1 किलो नाल यूज़ कर सकते हैं। जेकर तुहानू सलेटी धारियां दिसदियां है पत्तियां दे उपर मैगनीज की घाट लगती है तो नाल मैगनीज नूं भी वरत सकते हैं। बहुते वीर इस जगह पर जिंक या होर मिक्सचर पाउण की कोशिश करते, उन्हां दा कोई फायदा नहीं वीरो। वीरो घाट जिंक की आई और यूरिया की आई है, नाइट्रोजन की आई है, तो नाइट्रोजन की स्प्रे दे नाल ही वह ठीक होना है। जे असीं उहनूं प्रोपर नाइट्रोजन का स्प्रे करांगे तो बिल्कुल सही हो जाएगा। इस तो बिना जमीन दे विच नीचे भी नाइट्रोजन देनी है, क्योंकि जिवें ही तुहाडे बूटा ठीक होना शुरू होएगा, नवीं रूट्स उहदियां डिवेलप होनियां शुरू होणगियां तो उन्हां नूं जिहड़ा हैगा नाइट्रोजन की लोड़ पएगी। कई वीर जिहड़ा हैगा मिस गाइड कर रहे हैं कि 7 किलो 8 किलो यूरिया का स्प्रे करो कणक सड़ सकती दोस्तों दे नाल, जां कुछ वीर यह कह रहे हैं कि जो कणक पीली पई है थले यूरिया ना पाओ। क्यों ना पाओ? क्योंकि जो तुसीं तां उहनूं अज रोटी खवा दी कल नूं कित्थों खाऊगी जिहड़ी जड़ नवीं निकल रही है। इस करके नीचे भी नाइट्रोजन पाउण की लोड़ पएगी। जे मैगनीज़ की घाट करके कणक पीली हैगी है तो उस दे उपर मैगनीज़ दे स्प्रे भी करने पैणगे। कई बारी देखण च आउंदा कि की हुंदा कि साडे खेत दे विच मैगनीज़ की घाट बहुत ज़्यादा आ जाती तो उत्थे यूरिया उल्टा काम करती है। जे उत्थे ज़्यादा यूरिया पा देवोंगे तो तुहाडा जिहड़ा खेत हैगा मैगनीज़ की घाट ज़्यादा दिखाएगा, तो उस टाइम पर मैगनीज़ की स्प्रे करनी बहुत जरूरी है। मैगनीज़ की घाट की मेरी एक अलग तो वीडियो है, उस वीडियो के हिसाब के नाल जे मैगनीज़ की घाट आती है तो घाट दियां निशानियां देखो तो उस तरीके मैगनीज़ का स्प्रे करो। बाकी कणक पीली पैगी है ये तो घबराने की कोई जरूरत नहीं हैगी, क्योंकि जदों खेत दे विच एक बारी कणक पीली पैगी तो उहदी रिकवरी अगले 10-12 दिनों के हौली हौली होनी है। किसान भी सोचता कि अज ही मेरी फसल जिहड़ी हैगी रिकवर हो जाए, एड्डी जल्दी उन्हें रिकवर नहीं होना। बस खुशी की गल यह हैगी कि नवी फोड़ सारी उहदी हरी निकलती है तो हौली हौली पुराने पत्ते भी हरे होने शुरू हो जाते हैं। मैं दोबारा फिर इतने यही कहना कि पानी भरन दे नाल सब तो वध घाट आउंदी है नाइट्रोजन तत् की, जिहड़ा कि यूरिया विचों मिलता। यूरिया की स्प्रे करो, जे नाल मैगनीज़ की डेफिशेंसी है तो विच 1 किलो मैगनीज़ तो 1.5 किलो यूरिया दोवां नूं मिला के स्प्रे करो। 10 तो 12-15 दिन के फसल रिकवर होएगी, वह जल्दी ठीक होने वाली नहीं हैगी। जेकर तुसी उहदे पिछे महंगीयां दवाइयां बाजार दे विचों मिक्सचर लिया लिया के छिड़कोगे तो तुहाडी पैसे की बर्बादी होएगी तो उन्हें तुहानू फायदा नहीं करना। दोस्तों जे वीडियो चंगी लगी है तो इहनू लाइक तो शेयर जरूर करना ता कि जरूरतमंद किसानों तक पहुँच सके तो उन्हां दे जिहड़े पीलेपन लैके फालतू के विचारियां दे खर्चे हो रहे आ उस खर्चे नूं आपां बचा सकीए। जिन्हां दोस्तों ने चैनल सबसक्राइब नहीं किया उन्होंने बेनती कर दें कि चैनल सबसक्राइब करके बैल आइकोन नप लो। धन्यवाद दोस्तों, मेहरबानी दोस्तों।